ਦੋਸਤੋ, ਗਜ਼ਲ ਦੇ ਕੁਛ ਸ਼ੇਰ ਹਾਜ਼ਰ ਨੇ ਕਿ ਵੀਰਵਾਰ ਨੂੰ ਜੱਗ ਦੇ ਦੀਵੇ ਸਾਡੇ ਪਿੰਡ ਦਰਗਾਹਾਂ ਅੰਦਰ, ਪਰ ਬਾਕੀ ਦਿਨ ਘੁੱਪ ਹਨੇਰਾ ਰਹਿੰਦਾ ਸਾਰੇ ਰਾਹਾਂ ਅੰਦਰ। ਵੀਰਵਾਰ ਨੂੰ ਜੱਗ ਦੇ ਦੀਵੇ ਸਾਡੇ ਪਿੰਡ ਦਰਗਾਹਾਂ ਅੰਦਰ, ਪਰ ਬਾਕੀ ਦਿਨ ਘੁੱਪ ਹਨੇਰਾ ਰਹਿੰਦਾ ਸਾਰੇ ਰਾਹਾਂ ਅੰਦਰ। ਹਾੜ ਸਿਆਲ ਪਤਝੜਾਂ ਮਗਰੋਂ, ਹਾੜ ਸਿਆਲ ਪਤਝੜਾਂ ਮਗਰੋਂ ਰੁੱਖ ਬਸੰਤੀ ਕਿਹਦੀ ਖਾਤਰ, ਸਾਡੇ ਲਈ ਹਰ ਵਰਕਾ ਜ਼ਖਮੀ ਸਾਰੇ 12 ਮਾਹਾਂ ਅੰਦਰ। ਟੱਲੀਆਂ ਦੀ ਟੁਣਕਾਰ ਗਵਾਚੀ ਵਿੱਚ ਸਿਆੜਾਂ ਸੁਪਨੇ ਮੋਏ, ਚਿੰਤਾ ਚਿਖਾ ਬਰਾਬਰ ਧੁਖਦੀ ਆਉਂਦੇ ਜਾਂਦੇ ਸਾਹਾਂ ਅੰਦਰ। ਮੱਛੀਆਂ ਖਾਤਰ ਜਾਲ ਵਿਛਾਉਂਦੇ, ਵਿਰਲੇ ਟਾਵੇਂ ਪਾਰ ਲੰਘਾਉਂਦੇ, ਬਣੇ ਸਿਆਸਤਦਾਨਾਂ ਵਰਗੇ ਬਹੁਤੇ ਲੋਕ ਮਲਾਹਾਂ ਅੰਦਰ। ਬਿਰਖ ਬਰੂਟੇ ਮੁੱਕਦੇ ਜਾਂਦੇ, ਵੱਡੀ ਬੁੱਕਲ ਵਾਲੇ ਬਾਬੇ ਜੋ ਭਰਦੇ ਸੀ ਜਗਤ ਕਲਾਵਾ ਇਹਨਾਂ ਦੋਹਾਂ ਬਾਹਾਂ ਅੰਦਰ। ਬਿਰਖ ਬਰੂਟੇ ਸੁੱਕਦੇ ਜਾਂਦੇ, ਮੁੱਕਦੇ ਜਾਂਦੇ, ਵੱਡੀ ਬੁੱਕਲ ਵਾਲੇ ਬਾਬੇ ਜੋ ਭਰਦੇ ਸੀ ਜਗਤ ਕਲਾਵਾ ਇਹਨਾਂ ਦੋਹਾਂ ਬਾਹਾਂ ਅੰਦਰ। ਇਸ ਮੌਸਮ ਵਿੱਚ ਰੂਹ ਦੇ ਰਿਸ਼ਤੇ ਕਿਉਂ ਲੱਭਦਿਆਂ ਤੂੰ ਭੋਲੇ ਪੰਛੀ, ਇਸ ਮੌਸਮ ਵਿੱਚ ਰੂਹ ਦੇ ਰਿਸ਼ਤੇ ਕਿਉਂ ਲੱਭਦਿਆਂ ਤੂੰ ਭੋਲੇ ਪੰਛੀ, ਪਿਆਰ ਮੁਹੱਬਤ ਗਰਜ਼ੀ ਬੱਧੇ ਭੜ ਗਈ ਖੋਟ ਨਿਗਾਹਾਂ ਅੰਦਰ। ਆਪਣੇ ਘਰ 'ਤੇ ਚੌਗਿਰਦੇ ਨੂੰ, ਆਪਣੇ ਘਰ 'ਤੇ ਚੌਗਿਰਦੇ ਨੂੰ ਜੇਕਰ ਰੌਸ਼ਨ ਕਰਨਾ ਚਾਹੇ, ਮਮਟੀ ਬਾਲ ਚਿਰਾਗ ਗਵਾ ਨਾ ਬਹੁਤਾ ਵਕਤ ਸਲਾਹਾਂ ਅੰਦਰ। ਵੀਰਵਾਰ ਨੂੰ ਜਗਦੇ ਦੀਵੇ ਸਾਡੇ ਪਿੰਡ ਦਰਗਾਹਾਂ ਅੰਦਰ, ਪਰ ਬਾਕੀ ਦਿਨ ਘੁੱਪ ਹਨੇਰਾ ਰਹਿੰਦਾ ਸਾਰੇ ਰਾਹਾਂ ਅੰਦਰ। ਸ਼ੁਕਰੀਆ, ਤੁਹਾਡਾ ਆਪਣਾ ਗੁਰਭਜਨ ਗਿੱਲ।